ਵੀ ਜਦੋਂ ਦੀ ਮੌਰਗੇਜ ਪ੍ਰਾਈਸ ਅਪ ਗਈ ਆ ਸਾਡੀ 1400 ਤੱਕ ਮੌਰਗੇਜ ਅਪ ਚੱਲ ਚੁੱਕੀ ਆ। ਇਸ ਕਰਕੇ ਹੁਣ ਇੱਥੇ ਕੁਛ ਵੀ ਅਫੋਰਡੇਬਲ ਨਹੀਂ ਕਿ ਅਸੀਂ ਈਜ਼ੀ ਇੱਥੇ ਆਪਣੀ ਲਾਈਫ ਨੂੰ ਜੀ ਸਕੀਏ ਜਾਂ ਕੁਛ ਅਸੀਂ ਐਕਸਟਰਾ ਕੁਛ ਅਫੋਰਡ ਕਰ ਸਕੀਏ, ਕੁਛ ਨਹੀਂ ਹੈਗਾ। ਸਿਰਫ ਇੱਕ ਗਰੋਸਰੀ ਕਰਦੇ ਹਾਂ, ਮੌਰਗੇਜ ਪੇ ਕਰੀ ਜਾਂਦੇ, ਦੈਟਸ ਦੈਟ। ਮਹਿੰਗਾਈ ਦੀ ਮਾਰ ਇਸ ਵੇਲੇ ਹਰ ਘਰ ਦੇ ਵਿੱਚ ਗੂੰਜ ਰਹੀ ਹੈ। ਕੈਨੇਡੀਅਨ ਸਰਕਾਰ ਦੇ ਵੱਲੋਂ ਕੀਤੇ ਗਏ ਜਿਹੜੇ ਖਰਚੇ ਨੇ ਉਹ ਇਸ ਵੇਲੇ ਸਿਰ ਚੜ੍ਹ ਕੇ ਬੋਲ ਰਹੇ ਨੇ। ਮੈਨੇਜ ਕਰਨਾ ਸਾਨੂੰ ਬਹੁਤ ਔਖਾ ਹੋ ਰਿਹਾ ਵਾ। ਜਿੱਦਾਂ ਪਹਿਲਾਂ ਰੈਂਟ ਸੀਗਾ, ਅੱਜ ਤੋਂ ਲਾ ਲਓ ਵੀ 2 ਸਾਲ ਨਾਲੋਂ ਦੁੱਗਣਾ ਰੈਂਟ ਹੋ ਗਿਆ ਜੀ। I think it's a crime that this government allows this to go on, affecting each and every Canadian in this country. Everything's expensive. Nobody can afford homes. Nobody can pay for mortgages they once had, and it's terrible. It's a crime. ਪਿਛਲੇ ਸਾਲ ਕਰ ਲਿਆ, ਜਦੋਂ ਮੈਂ ਕਰ ਲਿਆ ਸੋ ਕੈਲਕੂਲੇਸ਼ਨ ਕੀਤੀ, ਉਹਦੀ ਮੌਰਗੇਜ ਜਿਹੜੀ ਹੈ ਉਹ ਬਣਦੀ ਸੀ 2500, ਲੇਕਿਨ ਬੈਂਕ ਆਫ ਕੈਨੇਡਾ ਦੇ ਰੇਟ ਇਨਕਰੀਜ਼ ਹੋਣ ਨਾਲ ਮੇਰੀ ਮੌਰਗੇਜ ਜਿਹੜੀ ਹੈ 4700 ਤੱਕ ਪਹੁੰਚ ਗਈ ਹੈ। ਅਗਰ ਬੈਂਕ ਆਫ ਕੈਨੇਡਾ ਇੰਝ ਹੀ ਕਰਦਾ ਰਿਹਾ ਤੇ ਅਸੀਂ ਸੜਕ 'ਤੇ ਆ ਜਾਵਾਂਗੇ। ਮੈਂ ਜਦ ਆਪਣੀ ਘਰ ਦੀ ਮੌਰਗੇਜ ਲਿੱਤੀ ਸੀਗੀ ਉਹ 5000 ਸੀਗੀ, ਅੱਜ ਉਹ ਵੱਧ ਕੇ 7000 ਹੋ ਗਈ ਆ। ਗਰੋਸਰੀ ਦੀਆਂ ਪ੍ਰਾਈਜ਼ਾਂ ਬਹੁਤ ਜ਼ਿਆਦਾ ਵੱਧ ਗਈਆਂ ਆ ਕਿ ਹੁਣ ਅਫੋਰਡੇਬਲ ਕੁਛ ਨਹੀਂ ਰਹਿ ਗਿਆ ਹੈਗਾ ਆ। ਈਵਨ ਤਾਂ ਤੁਸੀਂ ਇੱਕ ਥੋੜ੍ਹੀ ਜਿਹੀ ਚੀਜ਼ ਲੈਣ ਅਸੀਂ ਆਏ ਆ ਤਾਂ ਅਸੀਂ 200 ਸਪੈਂਡ ਕਰ ਦਿੱਤਾ ਆ। ਅਤੇ ਕੱਲ੍ਹ ਜਿਹੜਾ ਮੌਰਗੇਜ ਦਾ ਰੇਟ ਵਧਿਆ ਆ ਉਹਦੇ ਨਾਲ ਸਾਡੀ ਮੌਰਗੇਜ ਤਾਂ ਪਹਿਲਾਂ ਹੀ ਬਹੁਤ ਹਾਈ ਸੀਗੀ ਅਤੇ ਉਹਦੇ ਨਾਲ ਹੁਣ ਹੋਰ ਹਾਈ ਚੱਲ ਗਈ ਆ। ਕੋਵਿਡ ਦੇ ਦੌਰਾਨ ਦੇਖਿਆ ਜਾਵੇ ਸਰਕਾਰ ਨੇ ਗੱਫੇ ਵੰਡੇ, ਸਰਕਾਰ ਨੇ ਫੰਡਿੰਗ ਦਿੱਤੀ, ਸਰਕਾਰ ਨੇ ਰਾਹਤ ਦਿੱਤੀ। ਉਸ ਲਈ ਅਸੀਂ ਸੋਚਦੇ ਸੀ ਕਿ ਜੀ ਸਰਕਾਰ ਸਾਡੀ ਹੈਲਪ ਕਰ ਰਹੀ ਹੈ, ਨੋ ਡਾਊਟ ਕਰ ਵੀ ਰਹੀ ਸੀ, ਲੇਕਿਨ ਉਹਦਾ ਨਤੀਜਾ ਨਿਕਲਿਆ ਕਿ ਇਨਫਲੇਸ਼ਨ ਦੀ ਜਿਹੜੀ ਦਰ ਹੈ ਉਹ ਆਸਮਾਨ ਨੂੰ ਛੂਹਣ ਲੱਗ ਗਈ। ਇਹਦਾ ਇੰਪੈਕਟ ਇੰਨਾ ਪਊਗਾ ਹਾਊਸਿੰਗ ਇੰਡਸਟਰੀ 'ਤੇ ਜਾਂ ਲੋਕਾਂ ਦੀ ਰੋਜ਼ਮਰਾ ਦੀ ਜ਼ਿੰਦਗੀ 'ਤੇ। ਤੁਸੀਂ ਵਾਚ ਕਰਿਓ, ਲੋਕੀ ਘਰ ਛੱਡ ਕੇ ਨੱਠਣਗੇ। ਮੌਰਗੇਜ ਲੋਕੀ ਪਹਿਲਾਂ ਅਫੋਰਡ ਨਹੀਂ ਕਰ ਰਹੇ। ਬੈਂਕ ਆਫ ਕੈਨੇਡਾ ਨੇ 10ਵੀਂ ਵਾਰ ਕੌਨਜ਼ੀਕਿਊਟਿਵ ਰੇਟ ਇੰਕਰੀਜ਼ ਕੀਤੇ ਹੈ। 5% 'ਤੇ ਜਿਹੜਾ ਪ੍ਰਾਈਮ ਲੈਂਡਿੰਗ ਰੇਟ ਪਹੁੰਚ ਗਿਆ। ਬੀਇੰਗ ਕੈਨੇਡੀਅਨ ਤੁਹਾਡਾ ਕੀ ਹੈ? ਕੀ ਤੁਹਾਨੂੰ ਉਸ ਚੀਜ਼ ਦਾ ਫਰਕ ਪਿਆ? ਅਸੀਂ ਚੱਲਾਂਗੇ ਪਬਲਿਕ ਕੋਲ, ਉਹਨਾਂ ਨੂੰ ਪੁੱਛਾਂਗੇ ਕਿ ਕੀ ਤੁਹਾਨੂੰ ਆ ਫਰਕ ਪਿਆ, ਕਿਉਂਕਿ ਲੋਕਾਂ ਦਾ ਕਹਿਣਾ ਹੈ ਗਰੋਸਰੀ ਮਹਿੰਗੀ ਹੋ ਗਈ, ਗੈਸ ਮਹਿੰਗੀ ਹੋ ਗਈ, ਮੌਰਗੇਜ ਜੋ $1000 ਦਿੰਦਾ ਸੀਗਾ ਮੌਰਗੇਜ ਦਾ ਅੱਜ 2000 ਦੇ ਰਿਹਾ। ਸੋ ਅਪਰੋਕਸੀਮੇਟਲੀ ਡਬਲ ਤੋਂ ਉੱਪਰ ਮੌਰਗੇਜ ਰੇਟਸ ਵੱਧ ਗਏ ਆ। ਲੇਕਿਨ ਕੋਈ ਇੱਦਾਂ ਦਾ ਕੈਨੇਡੀਅਨ ਹੈ ਹੋਮ ਓਨਰ ਜਿਹਨੂੰ ਫਰਕ ਨਹੀਂ ਪਿਆ। ਨਵੇਂ ਇਮੀਗ੍ਰੈਂਟ ਨਵੇਂ ਆਏ ਕੈਨੇਡਾ 'ਚ ਸੈਟਲ ਹੋਏ, ਬਿਕੋਜ਼ ਬੈਂਕ ਆਫ ਕੈਨੇਡਾ ਨੇ ਸ਼ੁਰੂ ਤੋਂ ਕਿਹਾ ਸੀਗਾ ਇਟ ਮੇ ਬੀ ਦ ਲਾਸਟ। ਇਨਫਲੇਸ਼ਨ ਨੂੰ ਜ਼ਰੂਰ 8% ਤੋਂ 4% 'ਤੇ ਲੈ ਕੇ ਆਉਂਦਾ ਹੈ, ਲੇਕਿਨ ਕੀ ਆਈ ਰਸਤੇ ਸੀਗੇ ਕਿ ਹੋਰ ਵੀ ਗੌਰਮੈਂਟ ਕੋਲ ਜਾਂ ਬੈਂਕ ਆਫ ਕੈਨੇਡਾ ਕੋਲ ਵੇ ਸੀਗੇ? ਆਓ ਚੱਲੀਏ ਪਬਲਿਕ ਕੋਲ ਜਾਣਦੇ ਹਾਂ ਉਹਨਾਂ ਦੇ ਵਿਊਜ਼ ਇਹਦੇ ਬਾਰੇ ਕੀ ਹੈ। So obviously, it's concerning that interest rates continue to go up. It's really hard on families. But you know, at the end of the day, it's not political. It's the Bank of Canada separate from the government of Canada, and so my hope is that we can work collaboratively in a non-partisan fashion to help families as we struggle with these interest rates that are frankly high across the world. It's going to be tough on families. I'm worried about families that this puts on the brink in our city. Our message to Canadians is that interest rates are very low and they're going to be there for a long time. We recognize that Canadian businesses are facing an unusual amount of uncertainty. And so we have been unusually clear about the future path for interest rates. If you've got a mortgage or if you're considering to make a major purchase, or you're a business and you're considering making an investment, you can be confident that interest rates will be low for a long time. Low interest rates make spending and investment more affordable, and spending and investment will support the recovery. That would be our message to Canadians. And today is a really sad day for Canada. Even the last interest rate hike was not required, but today is going to be absolutely crushing for not just the commercial real estate, but also the residential real estate. It seems these people of Bank of Canada living in ivory towers are hell-bent and are taking extra delight in ensuring that the Canadian middle class goes into dumps and suffers badly for the next decade or so. I mean, just imagine that today if you want to take a mortgage, you really require a 90-year mortgage, not a 30-year mortgage to be able to buy a house. And
For a person to buy a house in a city like Toronto, you need an income of at least about $200,000. It's just killing, and I absolutely feel that we are going in the wrong direction. And I hope, unfortunately, in fact, there's no hope left, but I just hope that in the next 2 or 3 years, the interest rates start coming down. It's going to be a very struggling period for Canadians, and I hope and wish that we survive. ਜਿਹੜੇ ਡੇ ਬਾਏ ਡੇ ਆਪਣੀ ਇਨਫਲੇਸ਼ਨ ਵੱਧਦੇ ਜਾਂਦੇ ਆ ਜਾਂ ਇੰਟਰਸਟ ਰੇਟ ਬਹੁਤ ਜ਼ਿਆਦਾ ਵਧਣ ਦੇ ਹੈ ਨਾ, ਉਹਦੇ ਕਰਕੇ ਇੱਕ ਆਮ ਪਬਲਿਕ ਦੇ ਬਹੁਤ ਜ਼ਿਆਦਾ ਇਫੈਕਟ ਪੈਂਦਾ, ਈਵਨ ਕਿ ਗਰੋਸਰੀ, ਈਵਨ ਕਿ ਦੇਅਰ ਰੈਂਟ ਐਂਡ ਐਵਰੀਥਿੰਗ ਇਜ਼ ਟੂ ਹਾਈ। ਜਿਹੜਾ ਵੀ ਇੱਕ ਇੰਟਰਨੈਸ਼ਨਲ ਸਟੂਡੈਂਟ ਤੋਂ ਲੈ ਕੇ ਜਿਹੜਾ ਵੀ, ਚਾਹੇ ਉਹ ਵਰਕ ਪਰਮਿਟ ਆ, ਚਾਹੇ ਉਹ ਸਟੂਡੈਂਟ ਆ, ਚਾਹੇ ਉਹ PR ਆ, ਇਹ ਹਰੇਕ ਬੰਦੇ ਨੂੰ ਬਹੁਤ ਜ਼ਿਆਦਾ ਇਫੈਕਟ ਕਰਦਾ ਹੈ। ਇੰਨੇ ਕੁ ਹਾਈ ਹੋ ਗਏ ਥੋੜ੍ਹੇ ਜਿਹੇ ਟਾਈਮ 'ਚ ਕਿ ਹਰੇਕ ਬੰਦੇ ਨੂੰ ਇਹਦੇ ਬਿੱਲ ਪੇ ਕਰਨੇ ਬਾਹਲੇ ਔਖੇ ਹੋ ਗਏ ਆ, ਕਿਉਂਕਿ ਆਪਣੀ ਇਨਕਮ ਉੱਥੇ ਹੀ ਸਟੈਂਡ ਆ, ਬਟ ਆਪਣੇ ਖਰਚੇ ਇੰਨੇ ਕੁ ਵੱਧ ਚੁੱਕੇ ਆ ਕਿ ਆਪਾਂ ਉਹਨਾਂ ਨੂੰ ਹੈਂਡਲ ਨਹੀਂ ਕਰ ਸਕਦੇ। ਇਸੇ ਕਰਕੇ ਹੱਦ ਤੋਂ ਵੱਧ ਲੋਕ ਇੱਥੇ ਡਿਪਰੈਸ਼ਨ 'ਚ ਰਹਿੰਦੇ ਆ। ਸੋ ਇਹਦਾ ਇਹੀ ਕਾਰਨ ਆ। ਆਪਾਂ ਹੀ ਇੱਕ ਰਿਕਵੈਸਟ ਕਰ ਸਕਦੇ ਹਾਂ, ਜੇ ਆਪਾਂ ਇਹਨਾਂ ਨੂੰ ਡਿਕਰੀਜ਼ ਨਹੀਂ ਨਾ ਕਰ ਸਕਦੇ ਤਾਂ ਆਪਣੀ ਜਿਹੜੀ ਉਹ ਪੇ ਆ ਉਹਨੂੰ ਵੀ ਇਨਕਰੀਜ਼ ਕਰਨਾ ਚਾਹੀਦਾ, ਕਿਉਂਕਿ ਸਾਰਾ ਕੁਝ ਬੈਲੈਂਸ ਹੋਵੇ ਦੈਨ ਹੀ ਆਪਾਂ ਕੁਝ ਕਰ ਸਕਦੇ ਹਾਂ। ਸੋ ਇਟਸ ਵੈਰੀ ਹਾਰਡ। ਹੋਣ ਵਾਲੇ ਟਾਈਮ 'ਚ ਬਹੁਤ ਔਖਾ ਆ ਵੀਰ ਜੀ, ਬਹੁਤ ਜ਼ਿਆਦਾ ਫਰਕ ਆ। ਜੇ ਆਪਾਂ ਦੇਖੀਏ ਇਹੀ 2017, 18, 19 'ਚ ਬੜਾ ਫਰਕ ਸੀਗਾ। ਹੁਣ ਦੇ ਟਾਈਮ 'ਚ ਦੇਖੀਏ ਆਫਟਰ ਦੀ ਕੋਵਿਡ ਬੜਾ ਜ਼ਿਆਦਾ ਫਰਕ ਪੈ ਗਿਆ ਹੈ ਨਾ। ਇੱਕ ਮੇਰੇ 'ਤੇ ਨਹੀਂ, ਇੱਕ ਹਰੇਕ ਬੰਦੇ 'ਤੇ ਹੈ ਨਾ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ, ਹਰ ਇੱਕ ਬੰਦੇ ਨੂੰ ਇਫੈਕਟ ਕਰਦੀ ਹੈ ਚੀਜ਼। ਸੋ ਮੈਂ ਤਾਂ ਇਹੀ ਰਿਕਵੈਸਟ ਕਰੂੰਗਾ ਕਿ ਇਸ 'ਤੇ ਕੋਈ ਸਟੈਪ ਚੱਕੇ ਜਾਣ ਸੋ ਸਾਰਿਆਂ ਲਈ ਈਜ਼ੀ ਹੋ ਜੇ। ਵੈਸੇ ਮੈਂ ਹੋਮ ਓਨਰ ਹਾਂ, ਪਰ ਮੇਰੇ ਪਿਛਲੇ 3-4 ਸਾਲਾਂ ਤੋਂ ਵੈਸੇ ਤਾਂ ਹਾਊਸ ਪੇਡ ਆਫ ਆ, ਪਰ ਫਿਰ ਵੀ ਆ ਗਰੋਸਰੀ ਆ ਦੇਖ ਲਓ। ਮੈਂ ਹੁਣੇ ਵਾਲਮਾਰਟ ਦੇ ਬਾਹਰ ਖੜਾ ਇੱਥੇ, ਕਿੰਨੀ ਗਰੋਸਰੀ ਆ, ਦੁੱਧ ਅਤੇ ਆਮ ਚੀਜ਼ਾਂ ਕਿੰਨੀਆਂ ਮਹਿੰਗੀਆਂ ਹੋ ਗਈਆਂ, ਅਫੋਰਡ ਕਰਨਾ ਬਹੁਤ ਔਖਾ। ਖਾਸ ਕਰਕੇ ਜਿਹੜੇ ਨਵੇਂ ਬੰਦੇ ਉਹਨਾਂ ਲਈ ਤਾਂ ਬਹੁਤ ਔਖਾ ਆ, ਉਹ ਕਿੱਦਾਂ ਅਫੋਰਡ ਕਰੂਗੇ। ਟੂ ਹਾਰਡ ਫॉर एवरीवन। ਇਹ ਹਰ ਮਹੀਨੇ ਇਹ ਚੱਕ ਦਿੰਦੇ ਆ, ਕੁਆਟਰ ਚੱਕੀ ਜਾਂਦੇ ਆ। ਇਹ ਹੁਣ 5% ਤੱਕ ਹੋ ਗਿਆ, ਅਤੇ ਇਹ ਤਾਂ ਬਹੁਤ ਕੰਮ ਔਖਾ ਆ। ਮੈਨੂੰ ਲੱਗਦਾ ਕਹਿੰਦੇ ਇੱਕ ਵਾਰੀ ਇੱਕ ਕੁਆਟਰ ਬੇਸ ਪੇ ਜਾਣਾ ਆ ਉੱਪਰ, ਪਰ ਇਟਸ ਟੂ ਹਾਰਡ। ਇਹ ਹੁਣ ਇਹ ਗੌਰਮੈਂਟ ਨੂੰ ਕੁਛ ਕਰਨਾ ਚਾਹੀਦਾ, ਖਾਸ ਕਰਕੇ ਲੋਕਾਂ ਨੂੰ ਇੱਕ ਪ੍ਰੋਟੈਸਟ ਕਰਨਾ ਚਾਹੀਦਾ, ਕੁਛ ਕਰਨਾ ਚਾਹੀਦਾ। ਵੀ ਇਹ ਥੋੜ੍ਹੀ ਆ ਵੀ ਜੋ ਜੀ ਆਏ ਜਦੋਂ ਮਰਜ਼ੀ ਵਧਾਤਾ ਜੀ, ਅਸੀਂ ਇਕਨੋਮੀ ਕੰਟਰੋਲ ਕਰਦੇ ਹਾਂ, ਜੇ ਇਨਫਲੇਸ਼ਨ ਕੰਟਰੋਲ ਕਰਦੇ ਹਾਂ। ਪਤਾ ਨਹੀਂ ਕੀ ਕੰਟਰੋਲ ਹੋਣਾ, ਕੀ ਹੋਣਾ, ਪਰ ਲੋਕਾਂ ਲਈ ਬਹੁਤ ਔਖਾ ਆ, ਖਾਸ ਕਰਕੇ ਨਵੇਂ ਇਮੀਗ੍ਰੈਂਟਸ ਲਈ ਬਹੁਤ ਔਖਾ। ਇਹ ਹੁਣ $5 $5.89 ਦਾ ਇੱਕ ਬੈਗ ਆ। ਇਹ ਅੱਜ ਤੋਂ ਮੈਨੂੰ ਲੱਗਦਾ ਸਾਲ 2 ਸਾਲ ਪਹਿਲਾਂ ਇਹ ਤੋਂ ਹਾਫ ਪ੍ਰਾਈਸ 'ਤੇ ਅਸੀਂ ਲੈਂਦੇ ਰਹੇ ਹਾਂ ਇੱਥੋਂ। Everything has gone up. Groceries are at least $200 a week, when previously it used to be maybe less. All the prices in the shops have gone up, stores. My electricity bills, my gas bill, my TV, my internet, everything is going up. I live on a fixed pension and that doesn't go up, so I'm finding it difficult. Message to the government is think about the seniors, and you don't want to make them homeless. I don't want to lose my home. ਬੈਂਕ ਆਫ ਕੈਨੇਡਾ ਨੇ ਇੱਕ ਵਾਰ ਫਿਰ ਆਪਣੇ ਜਿਹੜੇ ਓਵਰਨਾਈਟ ਲੈਂਡਿੰਗ ਰੇਟ ਨੇ ਵਧਾ ਦਿੱਤੇ ਨੇ। ਉਹਦਾ ਸਿੱਧਾ ਅਸਰ ਆਮ ਲੋਕਾਂ ਦੇ ਉੱਤੇ, ਜਨਜੀਵਨ ਦੇ ਉੱਤੇ ਪੈ ਰਿਹਾ ਹੈ। ਮਹਿੰਗਾਈ ਦੀ ਮਾਰ ਇਸ ਵੇਲੇ ਹਰ ਘਰ ਦੇ ਵਿੱਚ ਗੂੰਜ ਰਹੀ ਹੈ। ਕੈਨੇਡੀਅਨ ਸਰਕਾਰ ਦੇ ਵੱਲੋਂ ਕੀਤੇ ਗਏ ਜਿਹੜੇ ਖਰਚੇ ਨੇ ਉਹ ਇਸ ਵੇਲੇ ਸਿਰ ਚੜ੍ਹ ਕੇ ਬੋਲ ਰਹੇ ਨੇ। ਸੋ ਇਹਦਾ ਨਤੀਜਾ ਕੀ ਨਿਕਲੇਗਾ ਸਾਡੇ ਸਾਹਮਣੇ ਹੈ। ਮੌਰਗੇਜਾਂ ਆਊਟ ਆਫ ਕੰਟਰੋਲ ਹੋਈ ਜਾ ਰਹੀਆਂ ਨੇ। ਸੋ ਵੀ ਜਸਟ ਹੋਪ ਕਿ ਜਿਹੜੀ ਇਨਫਲੇਸ਼ਨ ਦੀ ਦਰ ਹੈ ਉਹਨੂੰ ਕੰਟਰੋਲ ਕੀਤਾ ਜਾਏ, 2% ਤੱਕ ਜਲਦੀ ਤੋਂ ਜਲਦੀ ਆਏ, ਤਾਂ ਕਿ ਲੋਕਾਂ ਨੂੰ ਰਾਹਤ ਮਿਲੇ, ਲੋਕ ਆਪਣੀ ਜ਼ਿੰਦਗੀ ਨੂੰ ਦੁਬਾਰਾ ਅੱਛੀ ਤਰ੍ਹਾਂ ਕੰਫਰਟੇਬਲੀ ਜੀ ਸਕਣ। ਕਿਉਂਕਿ ਜਿਹੜੀ ਇਹ ਮਹਿੰਗਾਈ ਆ ਇਹਦੇ ਰਿਪਰਕਸ਼ਨਸ ਹਰ ਪਾਸੇ ਹੋ ਰਹੇ ਨੇ। ਸੋਸ਼ਲ ਇਸ਼ੂਜ਼ ਵੱਧ ਰਹੇ ਨੇ, ਮੈਂਟਲ ਇਸ਼ੂਜ਼ ਵੱਧ ਰਹੇ ਨੇ, ਲੋਕਾਂ ਦੇ ਹੈਲਥ ਇਸ਼ੂਜ਼ ਵੱਧ ਰਹੇ ਨੇ, ਜੌਬਸ ਆਲਰੇਡੀ ਨਹੀਂ ਹੈਗੀਆਂ। ਸੋ ਮੈਨੂੰ ਆ ਲੱਗਦਾ ਹੈ ਕਿ ਜਿਹੜੀ ਸਰਕਾਰ ਵੱਲੋਂ ਜਿਹੜੇ ਵੀ ਐਫਰਟਸ ਕੀਤੇ ਜਾ ਰਹੇ ਨੇ ਉਹ ਘੱਟ ਨੇ। ਇਸ ਵੇਲੇ ਜ਼ਰੂਰਤ ਹੈ ਲੋਕਾਂ ਨੂੰ ਰਿਲੀਫ ਦੇਣ ਦੀ, ਲੋਕਾਂ ਨੂੰ ਵਧੀਆ ਕੰਮ ਕਰਨ ਦੇ ਮਾਹੌਲ ਦੇਣ ਦੀ, ਲੋਕਾਂ ਨੂੰ ਅਫੋਰਡੇਬਿਲਿਟੀ ਨੂੰ ਹੋਰ ਵਧੀਆ ਇੰਪਰੂਵ ਕਰਨ ਦੀ। ਸੋ ਲੈਟਸ ਹੋਪ ਥਿੰਗਸ ਗੋ ਬੈਟਰ। ਲੇਕਿਨ ਇਸ ਵੇਲੇ ਬੈਂਕ ਆਫ ਕੈਨੇਡਾ ਦੇ ਲੇਟੈਸਟ ਓਵਰਨਾਈਟ ਬੈਂਕ ਲੈਂਡਿੰਗ ਰੇਟ ਇਹਨਾਂ ਨੇ ਇਨਕਰੀਜ਼ ਕੀਤਾ, ਉਹਦਾ ਬਹੁਤ ਜ਼ਿਆਦਾ ਨੈਗੇਟਿਵ ਕੌਨਸੀਕੁਐਂਸ ਕੈਨੇਡੀਅਨਸ 'ਤੇ ਪਹੁੰਚ ਰਿਹਾ। ਜ਼ਿੰਮੇਵਾਰ ਦੇਖੋ ਅਸੀਂ ਸਾਰੇ ਹੀ ਹੈਗੇ ਹਾਂ। ਕੋਵਿਡ ਦੇ ਦੌਰਾਨ ਦੇਖਿਆ ਜਾਵੇ ਸਰਕਾਰ ਨੇ ਗੱਫੇ ਵੰਡੇ, ਸਰਕਾਰ ਨੇ ਫੰਡਿੰਗ ਦਿੱਤੀ, ਸਰਕਾਰ ਨੇ ਰਾਹਤ ਦਿੱਤੀ। ਉਸ ਲਈ ਅਸੀਂ ਸੋਚਦੇ ਸੀ ਕਿ ਜੀ ਸਰਕਾਰ ਸਾਡੀ ਹੈਲਪ ਕਰ ਰਹੀ ਹੈ, ਨੋ ਡਾਊਟ ਕਰ ਵੀ ਰਹੀ ਸੀ। ਲੇਕਿਨ ਉਹਦਾ ਨਤੀਜਾ ਨਿਕਲਿਆ ਕਿ ਇਨਫਲੇਸ਼ਨ ਦੀ ਜਿਹੜੀ ਦਰ ਹੈ ਉਹ ਆਸਮਾਨ ਨੂੰ ਛੂਹਣ ਲੱਗ ਗਈ। ਤਕਰੀਬਨ ਪਿਛਲੇ ਸਾਲ ਇਹਨਾਂ ਦਿਨਾਂ ਵਿੱਚ 8.1% ਸੀਗੀ, ਨੋ ਡਾਊਟ ਹੁਣ ਘੱਟ ਕੇ 3.5-4% ਤੱਕ ਪਹੁੰਚੀ ਹੈ। ਲੇਕਿਨ ਟਾਰਗੇਟ ਹੈ ਬੈਂਕ ਆਫ ਕੈਨੇਡਾ ਦਾ 2%। ਸੋ ਲੈਟਸ ਹੋਪ
थिंग्स गो वेल, लेकिन डेफिनेटली वी हैव टू टाइटन आवर बेल्ट्स क्योंकि आने वाले कुछ एक महीने बहुत ज़्यादा इकोनॉमिकली क्रिटिकल ने। ਗਰੋਸਰੀ ਦੀਆਂ ਪ੍ਰਾਈਜ਼ਾਂ ਬਹੁਤ ਜ਼ਿਆਦਾ ਵੱਧ ਗਈਆਂ ਆ ਕਿ ਹੁਣ ਅਫੋਰਡੇਬਲ ਕੁਛ ਨਹੀਂ ਰਹਿ ਗਿਆ ਹੈਗਾ ਆ। ਈਵਨ ਤਾਂ ਤੁਸੀਂ ਇੱਕ ਥੋੜ੍ਹੀ ਜਿਹੀ ਚੀਜ਼ ਲੈਣ ਅਸੀਂ ਆਏ ਆ ਤਾਂ ਅਸੀਂ 200 ਸਪੈਂਡ ਕਰ ਦਿੱਤਾ ਆ। ਤੇ ਕੱਲ੍ਹ ਜਿਹੜਾ ਮੌਰਗੇਜ ਦਾ ਰੇਟ ਵਧਿਆ ਆ ਉਹਦੇ ਨਾਲ ਸਾਡੀ ਮੌਰਗੇਜ ਤਾਂ ਪਹਿਲਾਂ ਹੀ ਬਹੁਤ ਹਾਈ ਸੀਗੀ ਤੇ ਉਹਦੇ ਨਾਲ ਹੁਣ ਹੋਰ ਹਾਈ ਚੱਲ ਗਈ ਆ ਕਰਕੇ ਹੁਣ ਤਾਂ ਸਿਰਫ ਮੌਰਗੇਜ ਹੀ ਅਫੋਰਡ ਕਰ ਸਕਦੇ ਹਾਂ ਅਸੀਂ, ਕੋਈ ਐਕਸਪੈਂਸ ਐਕਸਟਰਾ ਕੁਛ ਵੀ ਨਹੀਂ ਅਫੋਰਡ ਕਰਨ ਜੋਗੇ ਹੈਗੇ ਵੀ ਸਿਰਫ ਅਸੀਂ ਇੰਨਾ ਵੀ ਮੌਰਗੇਜ ਪੇ ਕਰੀ ਜਾਂਦੇ ਹਾਂ, ਗਰੋਸਰੀ ਲਈ ਜਾਂਦੇ ਹਾਂ। ਸਾਨੂੰ ਤਾਂ ਇੱਦਾਂ ਫੀਲ ਆਉਂਦਾ ਵੀ ਅਸੀਂ ਤਾਂ ਰੈਂਟ 'ਤੇ ਰਹਿ ਰਹੇ ਹਾਂ ਵੀ ਸਾਡਾ ਕੋਈ ਪ੍ਰਾਈਸ ਕੁਛ ਨਹੀਂ ਨਿਕਲਿਆ, ਘਰ ਦਾ ਸਾਰਾ ਕੁਛ ਸੇਮ ਦਾ ਸੇਮ ਪਿਆ ਆ ਵੀ ਇੰਨਾ। ਹੁਣ ਪ੍ਰੋਪਰਟੀ ਟੈਕਸ ਵੱਧ ਚੁੱਕੇ ਆ ਇੰਨੇ ਜ਼ਿਆਦਾ, ਸਾਰੀਆਂ ਚੀਜ਼ਾਂ ਇੰਸ਼ੋਰੈਂਸਾਂ ਤੱਕ ਉਹਨਾਂ ਨੇ ਹਾਈ ਕਰਤੀਆਂ ਆ, ਸਾਰਾ ਕੁਛ ਆਈ ਜਾਂਦਾ ਵੀ ਆ ਵੀ ਹਾਈ ਹੋ ਗਿਆ, ਹਾਈਡਰੋ ਦੇ ਬਿੱਲ, ਇਨ ਬ੍ਰਿਜ ਸਾਰਾ ਕੁਛ ਅੱਪ ਜਾਈ ਜਾਂਦਾ ਆ ਡੇ ਬਾਏ ਡੇ ਕਿਉਂਕਿ ਬੱਚਿਆਂ ਦੇ ਤੁਸੀਂ ਕੁਛ ਕੋਈ ਸਾਡੇ ਕੋਲ ਸੇਵਿੰਗ ਨਹੀਂ ਹੈਗੀ ਜਿੰਨੀ ਸਾਡੀ ਸੇਵਿੰਗ ਸੀ, ਸਾਰਾ ਕੁਛ ਮੌਰਗੇਜ ਦੇ ਵਿੱਚ ਚਲ ਗਿਆ ਵੀ ਜਦੋਂ ਦੀ ਮੌਰਗੇਜ ਪ੍ਰਾਈਸ ਅੱਪ ਗਈ ਆ ਸਾਡੀ 1400 ਤੱਕ ਮੌਰਗੇਜ ਅੱਪ ਚੱਲ ਚੁੱਕੀ ਆ। ਇਸ ਕਰਕੇ ਹੁਣ ਇੱਥੇ ਕੁਛ ਵੀ ਅਫੋਰਡੇਬਲ ਨਹੀਂ ਕਿ ਅਸੀਂ ਈਜ਼ੀ ਇੱਥੇ ਆਪਣੀ ਲਾਈਫ ਨੂੰ ਜੀ ਸਕੀਏ ਜਾਂ ਕੁਛ ਅਸੀਂ ਐਕਸਟਰਾ ਕੁਛ ਅਫੋਰਡ ਕਰ ਸਕੀਏ, ਕੁਛ ਨਹੀਂ ਹੈਗਾ। ਸਿਰਫ ਇੱਕ ਗਰੋਸਰੀ ਕਰਦੇ ਹਾਂ, ਮੌਰਗੇਜ ਪੇ ਕਰੀ ਜਾਂਦੇ, ਦੈਟਸ ਇਟ। ਦੇਖੋ ਆਪਣੀ ਕੰਟਰੀ ਲਈ ਤਾਂ ਕੁਛ ਨਹੀਂ ਕਰ ਰਹੇ ਹੈਗੇ, ਦੂਸਰੀ ਕੰਟਰੀ ਨੂੰ ਸਪੋਰਟ ਕਰ ਰਹੇ ਹੈਗੇ। ਜਿਹੜੀ ਆਪਣੀ ਕੰਟਰੀ ਦੇ ਅਸੀਂ ਸਾਰੇ ਲੋਕੀ ਬੈਠੇ ਹਾਂ, ਲੋਕਾਂ ਤੋਂ ਜੌਬਾਂ ਨਹੀਂ ਹੈਗੀਆਂ, ਕੁਛ ਨਹੀਂ, ਉਹ ਕਈ ਰੈਂਟ ਤੱਕ ਨਹੀਂ ਮਿਲ ਰਹੇ ਹੈਗੇ। ਤੁਸੀਂ ਘਰਾਂ ਦੇ ਰੈਂਟ ਤੱਕ ਅਫੋਰਡ ਨਹੀਂ ਕਰ ਹੁੰਦੇ ਹੈਗੇ ਵੀ ਅਸੀਂ ਰੈਂਟ ਵੀ ਦਈਏ ਕਰਕੇ ਤੁਸੀਂ ਦੂਸਰੀ ਕੰਟਰੀ ਨੂੰ ਸਪੋਰਟ ਕਰਨ ਤੋਂ ਪਹਿਲਾਂ ਆਪਣਾ ਦੇਖੋ ਵੀ ਤੁਸੀਂ ਆਪਣੀ ਕੰਟਰੀ ਲਈ ਤਾਂ ਕੁਛ ਕਰੋ। ਦੇਖੋ ਜੀ ਗਰੋਸਰੀ ਸਰਕਾਰ ਨੂੰ ਤਾਂ ਪੇਮੈਂਟ ਸਾਰਾ ਕੁਛ ਉਹਨਾਂ ਨੂੰ ਤਾਂ ਵਧੀਆ, ਉਹਨਾਂ ਤੋਂ ਮਨੀ ਹੈਗੀ ਆ। ਇੱਕ ਕਿੱਥੇ ਜਿਹੜੀ ਬ੍ਰੈਡ 199 ਸੀ ਆ 375 ਦੀ ਹੋ ਗਈ ਆ। ਇੱਕ ਚੀਜ਼ ਪਿੱਛੇ $1 ਵਧਿਆ। ਤੁਸੀਂ ਦੇਖੋ ਜੇ ਤੁਸੀਂ ਕਿੰਨੀਆਂ ਚੀਜ਼ਾਂ ਲਈਆਂ ਉਹਨਾਂ ਪਿੱਛੇ ਕਿੰਨੇ ਡਾਲਰ ਵੱਧ ਚੁੱਕੇ ਆ। ਜਿਹੜੀ ਗਰੋਸਰੀ ਤੁਸੀਂ ਪਹਿਲਾਂ 200 ਦੀ ਅਫੋਰਡ ਕਰਦੇ ਸੀ ਹੁਣ 500 ਤੱਕ ਗਰੋਸਰੀ ਵੀਕ ਦੀ ਆ ਰਹੀ ਆ। ਹਜੇ ਤੱਕ ਵੀ ਬੱਚਿਆਂ ਨੂੰ ਇਦਾਂ ਆ ਵੀ ਕੋਈ ਚੀਜ਼ਾਂ ਇਦਾਂ ਨਹੀਂ ਐਕਸਟਰਾ ਨਹੀਂ ਚੱਕੀ ਦੀਆਂ, ਜਿਹੜੀਆਂ ਘਰ ਦੇ ਵਿੱਚ ਜ਼ਰੂਰਤ ਹੋਵੇ ਉਹੀ ਲੈ ਸਕਦੇ ਆ। ਬਸ ਪਹਿਲਾਂ ਤਾਂ ਮੌਰਗੇਜ ਦੀਆਂ ਰੇਟ ਘਟਾਉਣੇ ਚਾਹੀਦੇ ਆ ਤੇ ਗਰੋਸਰੀ ਥੋੜੀ ਪ੍ਰਾਈਸ ਲੋ ਕਰਨੀ ਚਾਹੀਦੀ ਆ। ਜਿੰਨਾ ਮੌਰਗੇਜ ਦਾ ਰੇਟ ਵਧਿਆ ਹੈਗਾ ਆਈ ਥਿੰਕ ਇਹਦੇ ਨਾਲ ਸਾਰਿਆਂ ਨੂੰ ਹਿੱਟ ਹੋ ਰਿਹਾ। ਅਸੀਂ ਬਹੁਤ ਜ਼ਿਆਦਾ ਮੈਂ ਜਦ ਆਪਣੀ ਘਰ ਦੀ ਮੌਰਗੇਜ ਲਿੱਤੀ ਸੀਗੀ ਉਹ 5000 ਸੀਗੀ, ਅੱਜ ਉਹ ਵੱਧ ਕੇ 7000 ਹੋ ਗਈ ਹੈ। ਸੋ ਤੁਹਾਨੂੰ $2000 ਦਾ ਐਕਸਟਰਾ ਹਰ ਮਹੀਨੇ ਦਾ ਇੰਪੈਕਟ ਪੜ ਰਿਹਾ। ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ। ਮੇਰੀ ਗਵਰਨਮੈਂਟ ਨੂੰ ਰਿਕੁਐਸਟ ਹੈਗੀ ਕਿ ਉਹ ਇਸ ਚੀਜ਼ ਨੂੰ ਧਿਆਨ ਨਾਲ ਦੇਖਣ ਐਂਡ ਜੇ ਕਰਨਾ ਵੀ ਹੈਗਾ ਇਟਸ ਸਲੋ ਪੋਇਜ਼ਨ ਦੇਣਾ ਚੰਗਾ ਹੁੰਦਾ ਰਾਦਰ ਦੈਨ ਇੱਕੋ ਝਟਕੇ ਦੇ ਵਿੱਚ ਸਾਰਾ ਕਰ ਦਿਓ। ਮੈਂ ਰਿਕੁਐਸਟ ਕਰਾਂਗਾ ਬਰੈਂਪਟਨ ਦੇ ਸਾਰੇ ਨਿਵਾਸੀਆਂ ਵੱਲੋਂ ਕਿ ਗਵਰਨਮੈਂਟ ਜ਼ਰਾ ਇਸ ਚੀਜ਼ ਨੂੰ ਦੇਖੇ ਤੇ ਸਾਨੂੰ ਜ਼ਰਾ ਜਿੰਨਾ ਰਿਲੀਫ ਦੇ। I think it's a crime that this government allows this to go on, affecting each and every Canadian in this country, especially pensioners, senior citizens, families of kids, everything's expensive. Nobody can afford homes. Nobody can pay for mortgages they once had. And it's terrible. It's a crime, really. It's a sad country to live in today. And I'm embarrassed that this government has done this to these people. It's a challenge each and every day. You have to watch everything that you spend. You have to watch where you have to go to buy things, and then the quality of the food is, it's atrocious. It's very hard for each and every person, not just seniors, everybody, every Canadian. Some prices have doubled on items. Other things that you just can't buy them. You have to give up buying them. They're luxuries for some people. We need food, so you buy the basics and you go from place to place to get the cheapest you can get and stop wasting the Canadian's life. It's a terrible thing for the children who can't buy homes. It's terrible for people who can't eat. What kind of government allows that? I think that's a crime, like I said in the beginning, a crime. Terrible. And Trudeau needs a kick in the rear end. This is terrible. ਇੰਟਰਸਟ ਰੇਟ ਬਹੁਤ ਹਾਈ ਹੋ ਰਿਹਾ ਵੀ ਅਸੀਂ ਵੀ ਰਹਿ ਰਹੇ ਹਾਂ, ਰੈਂਟ ਭਰ ਰਹੇ ਹਾਂ, ਹਰ ਇੱਕ ਚੀਜ਼ ਦਾ ਵੀ ਆਪਣੇ ਹੀ ਮੈਨੇਜ ਕਰਨਾ ਸਾਨੂੰ ਬਹੁਤ ਔਖਾ ਹੋ ਰਿਹਾ ਵਾ। ਜਿਹਦਾ ਪਹਿਲਾਂ ਰੈਂਟ ਸੀਗਾ ਅੱਜ ਤੋਂ ਲਾ ਲਓ ਵੀ 2 ਸਾਲ ਨਾਲੋਂ ਦੁੱਗਣਾ ਰੈਂਟ ਹੋ ਗਿਆ ਜੀ। ਕੋਈ ਵੀ ਸਿੰਗਲ ਬੈਡਰੂਮ ਬੇਸਮੈਂਟ ਆ ਪਹਿਲਾਂ 1000 ਦੀ ਹੁੰਦੀ ਸੀ, 1100 ਦੀ ਹੁੰਦੀ ਸੀ। ਬਾਈ ਚਾਂਸ ਹੁਣ ਮੌਰਗੇਜਾਂ ਵੱਧ ਗਈਆਂ ਵਾ ਵੀ ਹੁਣ ਓਨਰਸ ਵੀ ਆ, ਉਹਨਾਂ ਨੇ ਵੀ ਕੋਲੋਂ ਨਹੀਂ ਆਪਣੇ ਮੌਰਗੇਜਾਂ ਭਰਨੀਆਂ ਜੀ, ਉਹਨਾਂ ਨੇ ਵੀ ਕਿਤੇ ਨਾ ਕਿਤੇ ਉਹ ਕੱਢਣੀਆਂ ਵਾ। ਇਸ ਕਰਕੇ ਸਾਨੂੰ ਵੀ ਔਖਾ ਹੁੰਦਾ ਜੀ ਮੈਨੇਜ ਕਰਨਾ। ਅਤੇ ਕੋਈ ਗਰੋਸਰੀ ਵਗੈਰਾ ਆਈ ਦੀ ਆ ਜੀ ਲੈਣ, ਪੇਆਂ ਉਹੀ ਆ ਜੀ, ਪੇ ਰੇਟ ਬੇਸਿਕ ਹੀ ਆ ਜੋ ਹੈਗਾ ਜੀ 15 15.5 ਚੱਲਦਾ ਜੀ। ਅਤੇ ਗਰੋਸਰੀ ਕਰਨ ਆਈਦਾ ਜੀ ਉਹਦੇ ਉੱਤੇ ਦੁੱਗਣੀ ਹੋ ਗਈ ਆ ਜੀ ਹਰ ਇੱਕ ਚੀਜ਼। ਜੇ ਕੋਈ ਪਹਿਲਾਂ 100 ਦੀ ਗਰੋਸਰੀ ਆਉਂਦੀ ਸੀ ਉਹ ਹੁਣ 150 200 ਦੇ ਕਰੀਬ ਹੋ ਗਈ ਆ ਜੀ। ਕੋਈ ਆਪਾਂ ਸਿੰਪਲ ਚਾਹ ਲੈਂਦੇ ਆ ਜੀ ਜਾਂ ਕੁਛ ਵੀ ਖਾਂਦੇ ਪੀਂਦੇ ਆ, ਹਰ ਇੱਕ ਚੀਜ਼ ਡੇਲੀ ਲਾਈਫ ਦੀ ਬਹੁਤ ਮੁਸ਼ਕਿਲ ਹੋਈ ਪਈ ਹੈ ਜੀ। ਜਿੱਦਾਂ ਕਿ ਹੁਣ ਤਾਂ ਰਿਸੈਸ਼ਨ ਨੇ ਵੀ ਹਿੱਟ ਕੀਤਾ ਅਤੇ ਕੰਮ ਵੀ ਨਹੀਂ ਕਿਤੇ ਲੱਭਣ ਦੇ, ਅਤੇ ਜਿਹੜੇ ਵੀ ਨਵੇਂ ਇਮੀਗ੍ਰੈਂਟ ਆਉਂਦੇ ਆ ਹੁਣ ਉਹਨਾਂ ਨੂੰ ਕਿਤੇ ਕੰਮ ਵੀ ਨਹੀਂ ਲੱਭਣ ਦੇ, ਸਪੈਸ਼ਲੀ ਇੱਥੇ ਬਰੈਂਪਟਨ ਦਾ ਕਿਤੇ ਵੀ ਨਹੀਂ ਲੱਭਣ ਦੇ, ਜਿਹਦੇ ਕਰਕੇ ਹੁਣ ਸਾਰੇ ਹੀ ਪ੍ਰਾਈਸ ਹਾਈ ਹੋਣ ਡੇ ਆ, ਟੈਕਸਿਸ ਵੀ ਹਾਈ ਹੁੰਦੇ ਆ।
ਤਾਂ ਉਹਨਾਂ ਲਈ ਪੇ ਕਰਨਾ ਤਾਂ ਬਹੁਤ ਔਖਾ ਵਾ, ਕਿਉਂਕਿ ਇੱਕ ਤਾਂ ਕੰਮ ਨਹੀਂ ਹੈਗੇ, ਉੱਤੋਂ ਇੰਨੇ ਇੰਟਰਸਟ ਰੇਟ ਪੇ ਕਰਨੇ। ਕਿਉਂਕਿ ਹੁਣ ਜਿਨ੍ਹਾਂ ਨੇ ਅੱਗੇ ਕਾਰਸ ਵੀ ਲੈਣੀਆਂ ਮੰਨ ਲਓ ਹੈ ਨਾ ਕਿਸੇ ਨੇ, ਅਤੇ ਉਸ ਕਾਰ ਦੇ ਉੱਤੇ ਜਿੰਨਾ ਉਹਦਾ ਪ੍ਰਾਈਸ ਆ ਅਤੇ ਇੰਟਰਸਟ ਰੇਟ ਹੀ ਉੱਤੇ ਕਿੰਨਾ ਜ਼ਿਆਦਾ ਪੈ ਜਾਂਦਾ ਵਾ ਕਿ ਉਹ ਕਾਰ ਲੈਣੀ ਵੀ ਬਹੁਤ ਔਖੀ ਹੋ ਜਾਂਦੀ ਕਿਸੇ ਲਈ ਵੀ। ਮੈਕਸੀਮਮ ਪਹੁੰਚਿਆ ਹੈ ਜੀ, ਲਾ ਲਓ ਜੀ 9% 'ਤੇ ਹੁਣ ਇੰਟਰਸਟ ਰੇਟ ਪਹੁੰਚਿਆ ਹੋਇਆ ਜੀ। ਵੀ ਪਹਿਲਾਂ ਕਾਰਾਂ ਦਾ ਇੰਟਰਸਟ ਰੇਟ ਹੁੰਦਾ ਸੀਗਾ 9%, 3%, 4%। ਵੀ ਵਿੱਚ ਤਾਂ ਇੱਦਾਂ ਦਾ ਚੱਲਿਆ ਸੀਗਾ ਜੀ 0% 'ਤੇ ਵੀ ਡਾਊਨ ਪੇਮੈਂਟ 'ਤੇ ਵੀ ਕਾਰ ਅਪਰੂਵ ਹੁੰਦੀ ਸੀਗੀ। ਹੁਣ 9% ਤੱਕ ਵੀ ਕਾਰ ਅਪਰੂਵ ਨਹੀਂ ਹੁੰਦੀ ਗੀ। ਆਪਾਂ ਕਾਰ ਦੀ ਨਹੀਂ ਗੱਲ ਕਰਦੇ ਜੀ, ਬਾਕੀ ਜੇ ਕਿਸੇ ਨੇ ਹੁਣ ਗਾਂਹ ਅਸੀਂ ਵੀ ਆ ਚਲੋ ਜੀ, ਹੁਣ ਆਪਣਾ ਵੀ ਸਾਨੂੰ ਇੰਨਾ ਕੁ ਪਤਾ ਵੀ ਇੰਨੇ ਕੁ ਜੋਗੇ ਹੈਗੇ ਆ ਵੀ ਹਲੇ ਘਰ ਲੈ ਸਕਦੇ ਆ, ਬਟ ਕਈ ਇੱਦਾਂ ਦੇ ਆ ਜੀ ਉਹ ਪੇ ਵੀ ਕਰਦੇ, ਸਾਰਾ ਕੁਛ ਕਰਦੇ ਆ, ਪਰ ਘਰ ਲੈਣੇ ਘਰਾਂ ਦੇ ਰੇਟ ਹੀ ਇੰਨੇ ਮਹਿੰਗੇ ਹੋ ਗਏ ਵੀ ਉਹਨਾਂ ਦੇ ਅਫੋਰਡ ਨਹੀਂ ਕਰ ਸਕਦਾ ਬੰਦਾ ਨਾ। ਲਿਵਿੰਗ ਸਟੈਂਡਰਡ ਬਹੁਤ ਮਹਿੰਗਾ ਹੋ ਗਿਆ ਕੈਨੇਡਾ ਦਾ। The country is really bad and the middle class is being ripped apart and getting smaller and smaller, and the rich people, they're the only one that can afford anything. So what happened to us, we can even afford to retire anymore. Our children cannot afford to buy a house. And that is very sad, very sad. I mentioned already that the middle class is suffering and it's getting smaller and smaller, and the rich people, they're getting richer. And like I said, our children, they cannot afford a house, and I don't know how can they live, and their grandchildren, forget it. Canada should look into looking after their own people first of all. So a lot of people suffering in the street. And a lot of people, they got no houses. A lot of people, they got no food to eat. And that is it's pretty bad for Canada. It was one of the best countries in the world to live, and now it's getting worse and worse. So this government, they have to do something. I don't know what, but they have to change. So thank you. तो कल ही आपने देखा कि बैंक ऑफ कनाडा ने 0.25 बेस पॉइंट इंक्रीज़ किए, जो अब हो रहा है 5% इन टोटल प्राइम बेस इंटरेस्ट रेट। जिन लोगों का फिक्स बजट होता है वो लोग ऑलरेडी प्लान करके बैठे थे, जो परसेंटेज चल रहे थे 3% के आसपास की मॉर्गेज, वो अब रिन्यूअल पे सीधा चले जाएगा 6%, 6.5%। तो देयर बजट विल बी लिटरली मिसमैनेज एंड it is very hard that they can survive. And in this inflation, it is very important that they can enjoy their life with entertainment and other stuff, where they will be thinking about paying mortgages and mortgage. New first time home buyer is also already not getting a approval for the mortgage. How they're gonna pay with the high interest rate of the mortgage? So it is I think not a good idea for everyone. So मैं पिछले साल कर लिया, ਜਦੋਂ ਮੈਂ ਕਰ ਲਿਆ ਸੋ ਕੈਲਕੂਲੇਸ਼ਨ ਕੀਤੀ, ਉਹਦੀ ਮੌਰਗੇਜ ਜਿਹੜੀ ਏ ਉਹ ਬਣਦੀ ਸੀ 2500, ਲੇਕਿਨ ਬੈਂਕ ਆਫ ਕੈਨੇਡਾ ਦੇ ਰੇਟ ਇਨਕਰੀਜ਼ ਹੋਣ ਨਾਲ ਮੇਰੀ ਮੌਰਗੇਜ ਜਿਹੜੀ ਹੈ 4700 ਤੱਕ ਪਹੁੰਚ ਗਈ ਹੈ। ਔਰ ਇਹਦੇ ਨਾਲ ਇਨਫਲੇਸ਼ਨ ਚੱਲ ਰਿਹਾ, ਉਹਦੀ ਵਜ੍ਹਾ ਨਾਲ ਗਰੋਸਰੀਜ਼ ਹਰ ਚੀਜ਼ ਦੇ ਰੇਟ ਬਹੁਤ ਜ਼ਿਆਦਾ ਹੈ। ਸੋ ਅਸੀਂ ਰਿਕੁਐਸਟ ਕਰਨੇ ਬੈਂਕ ਆਫ ਕੈਨੇਡਾ ਨੂੰ ਕਿ ਜੋ ਵੀ ਇਸ ਟਾਈਮ ਚੱਲ ਰਿਹਾ ਇਹਨੂੰ ਰੋਕਿਆ ਜਾਏ, ਔਰ ਇੱਕ ਨਾਰਮਲ ਹਾਊਸ ਹੋਲਡ ਵਾਸਤੇ ਇਸ ਵਕਤ ਰਹਿਣਾ ਬਹੁਤ ਮੁਸ਼ਕਿਲ ਹੋ ਗਿਆ। ਪੇ ਰੇਟ ਜਿਹੜਾ ਉਹ ਹਾਲੇ ਵੀ ਸੇਮ ਹੈ, ਇਨਕਮ ਇਜ਼ ਸੇਮ, ਲੇਕਿਨ ਤੁਹਾਡਾ ਇੰਟਰਸਟ ਰੇਟ ਵਧਣ ਨਾਲ ਤੁਹਾਡੀ ਗਰੋਸਰੀ, ਤੁਹਾਡਾ ਗੈਸ, ਹਰ ਚੀਜ਼ ਵੱਧ ਰਹੀ ਹੈ। ਸੋ ਤੁਹਾਡੇ ਜਿਹੜੇ ਐਕਸਪੈਂਸਿਸ ਨੇ ਉਹ ਡਬਲ ਟ੍ਰਿਪਲ ਹੋ ਰਹੇ ਨੇ। ਸੋ ਤੁਸੀਂ ਕਿਵੇਂ ਮੈਨੇਜ ਕਰੋਗੇ? ਤੁਹਾਡੀ ਇਨਕਮ ਸੇਮ ਆ, ਲੇਕਿਨ ਹਰ ਚੀਜ਼ ਦਾ ਰੇਟ ਉੱਤੇ ਚਲਾ ਗਿਆ। ਅਗਰ ਬੈਂਕ ਆਫ ਕੈਨੇਡਾ ਇੰਜ ਹੀ ਕਰਦਾ ਰਿਹਾ ਤੇ ਅਸੀਂ ਸੜਕ ਤੇ ਆ ਜਾਵਾਂਗੇ। What I was earning last year and with what I'm earning now, and based on the amount I pay in the rent and also groceries, I would say I can afford it at the moment. But for some people, it might not really be easy, because there are people that are living on minimum wage, and then they find it difficult to be able to cope with inflation rate. So I would say it affects the low-income earners. My message to the government is that it should do something about it, because so many people are suffering. They are languishing in poverty because most of the jobs they are doing is not something that can help them to make a living. So if they can try and kind of increase their wages so that they'll be able to afford buying some things, paying for rent and groceries and other things like that. But now I'm well settled, I'm comfortable, leading a comfortable life. But I feel
anybody who comes there, he has to put on 3 to 4 year minimum hard work to reach a level where he can sleep or eat properly. Okay, thank you. ਦੇਖੋ ਜੀ, ਪਹਿਲਾਂ ਤਾਂ ਮੈਂ ਪ੍ਰਾਈਮ ਏਸ਼ੀਆ ਟੈਲੀਵਿਜ਼ਨ ਦੇ ਸਾਰੇ ਦੇਖਣ ਵਾਲਿਆਂ ਲੋਕਾਂ ਨੂੰ ਤਾਂ ਉਹਨਾਂ ਦੀ ਟੀਮ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਕਹਿਣਾ, ਨਮਸਤੇ, ਸਲਾਮ ਕਹਿਣਾ, ਤਾਂ ਉਹਨਾਂ ਨੂੰ ਥੈਂਕ ਯੂ ਵੀ ਕਹਿਣਾ ਕਿ ਲੋਕਾਂ ਦੇ ਵਿਚਾਰ ਉਹ ਸਾਰਿਆਂ ਦੇ ਸਾਹਮਣੇ ਰੱਖ ਰਹੇ ਆ। ਮੇਰੇ ਪਰਸਨਲ ਵਿਚਾਰ ਆ, ਕਿਸੇ ਦਾ ਸਹਿਮਤ ਹੋਣਾ ਮੇਰੇ ਨਾਲ ਜ਼ਰੂਰੀ ਨਹੀਂ। ਇਹ ਜਿਹੜੇ ਇੰਟਰਸਟ ਰੇਟ ਵੱਧ ਰਹੇ ਆ, ਪਿਛਲੇ 1 ਸਾਲ ਤੋਂ ਕਿੰਨੀ ਵਾਰੀ ਵਧੇ ਆ, ਹੁਣ ਇੱਕ ਰੇਟ ਹੋਰ ਵੱਧ ਰਹੇ ਇਸੇ ਮਹੀਨੇ, ਤਾਂ ਇਹ ਡਾਊਟ ਹੈਗਾ ਕਿ ਸੈਪਟੈਂਬਰ ਦਾ ਉਹਨਾਂ ਨੇ ਅਨਾਊਂਸ ਤਾਂ ਕੀਤਾ ਆ ਕਿ ਵੱਧ ਵੀ ਸਕਦੇ ਆ, ਲੌਕ ਵੀ ਹੋ ਸਕਦੇ ਆ, ਘਟ ਵੀ ਸਕਦੇ ਆ, ਪਰ ਚਾਂਸਿਸ ਆ ਉਦੋਂ ਵੀ ਇਹਨਾਂ ਨੇ ਵਧਾਉਣੇ ਆ। ਹੁਣ ਇੰਨੀ ਵਾਰੀ ਰੇਟ ਵਧਾਉਣ ਨਾਲ ਜਿਹੜੇ ਲੋਕਾਂ ਨੇ, ਮੈਂ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਰਿਹਾ, ਪਰ ਮੈਂ ਜ਼ਿਆਦਾਤਰ ਇਹ ਕਹਿ ਰਿਹਾ ਕਿ ਜਿੰਨੇ ਅਨਪੜ੍ਹ ਲੋਕ ਆ ਮੇਰੇ ਵਰਗੇ, ਉਹ ਲੌਕ ਮੌਰਗੇਜ ਲੈ ਕੇ ਜ਼ਿਆਦਾ ਖੁਸ਼ ਆ ਕਿ 0.25% ਵੱਧ ਦੇ ਦਿਓ, ਬਾਰ-ਬਾਰ ਕੀ ਇੱਧਰ ਉੱਧਰ ਜਾਣਾ। ਅਤੇ ਜਿਹੜੇ ਨਵੇਂ ਲੋਕ ਆ ਰਹੇ ਆ, ਪਿਛਲੇ 10-15 ਸਾਲਾਂ ਤੋਂ ਮੈਂ ਦੇਖ ਰਿਹਾ, ਜਿਨ੍ਹਾਂ 'ਚ ਲੋਕ ਸਾਡੇ ਆਪਣੇ ਰਿਸ਼ਤੇਦਾਰ ਵੀ ਸ਼ਾਮਿਲ ਹੈਗੇ ਆ, ਉਹ ਵੈਰੀਏਬਲ ਮੌਰਗੇਜਾਂ ਪਿੱਛੇ ਜਾਂਦੇ ਆ ਕਿ ਵੈਰੀਏਬਲ ਲੌਕ ਨਾਲੋਂ 1% ਸਸਤੀ ਹੋ ਜਾਏਗੀ ਜਾਂ 0.5% ਸਸਤੀ ਹੋ ਜਾਏਗੀ। ਉਸ ਵੇਲੇ ਉਹਨਾਂ ਨੂੰ $50 ਤੋਂ $100 ਮਹੀਨੇ ਦੀ ਕਿਸ਼ਤ ਦਾ ਉਹ ਫ਼ਰਕ ਪਾ ਦਿੰਦੇ ਆ। ਬੈਂਕ ਵਾਲੇ ਪੂਰੀ ਇਨਫੋਰਮੇਸ਼ਨ ਨਹੀਂ ਦੱਸਦੇ, ਨਾਲ ਇੰਨਾ ਜ਼ਰੂਰ ਕਹਿੰਦੇ ਆ ਕਿ ਆ ਵੇਰੀਏਬਲ ਜਿਹੜੀ ਮੌਰਗੇਜ ਆ ਇਹ ਓਪਨ ਆ, ਤੁਸੀਂ ਜਦੋਂ ਰੇਟ ਵੱਧਦੇ ਆ ਤੁਸੀਂ ਲੌਕ ਕਰ ਲਿਓ, ਜਾਂ ਤਾਂ ਉਹ ਰਿਟਨ ਕੌਨਸੈਂਟ ਦੇਣ ਕਿ ਰੇਟ ਚਾਹੇ ਵੱਧ ਜਾਵੇ ਉਹਨਾਂ ਨੂੰ ਪਿਛਲੇ ਰੇਟ 'ਤੇ ਹੀ ਲੌਕ ਹੋ ਸਕਦੀ ਆ, ਪਰ ਉਹ ਦਿੰਦੇ ਨਹੀਂ ਇੱਦਾਂ। ਜਦੋਂ ਲੌਕ ਰੇਟ ਵੱਧ ਗਿਆ ਉਹਦੇ ਬਾਅਦ ਤੁਸੀਂ ਜਾਣਦੇ ਸਾਡੀ ਲੌਕ ਕਰੋ, ਉਹਨਾਂ ਨੇ ਨਵੇਂ ਰੇਟ 'ਤੇ ਲੌਕ ਕਰਨੀ ਹੈ। ਉਹਦੇ ਨਾਲੋਂ ਚੰਗਾ ਇਹ ਨਹੀਂ ਕਿ 5 ਸਾਲ ਤੁਸੀਂ ਆਰਾਮ ਨਾਲ ਸੋ ਜਾਓ ਲੌਕ ਕਰਾ ਕੇ। ਅਤੇ ਦੂਜਾ ਪਾਸਾ ਇਹ ਆ ਕਿ ਗੌਰਮੈਂਟ ਨੇ ਜਿਸ ਹਿਸਾਬ ਨਾਲ ਇਹ ਸਾਰਾ ਕੁਝ ਕੀਤਾ, ਬੈਂਕ ਆਫ ਕੈਨੇਡਾ ਨੇ ਬਹੁਤ ਲੋਕਾਂ ਦੇ ਘਰ ਜਾ ਵੀ ਚੁੱਕੇ ਆ, ਔਰ ਬਹੁਤ ਲੋਕਾਂ ਦੇ ਘਰ ਅੱਗੇ ਜਾਣੇ ਵੀ ਹੈਗੇ ਆ। ਲੋਕ ਅਫੋਰਡ ਨਹੀਂ ਕਰਦੇ। ਮੇਰੇ ਬੇਟੇ ਨੇ ਮੈਨੂੰ ਅੱਜ ਹੀ ਦੱਸਿਆ ਕਿ $75,000 ਸੈਲਰੀ ਵਾਲਾ ਇੱਕ ਗੋਰਾ, ਉਹ ਰੈਂਟ ਨਹੀਂ ਅਫੋਰਡ ਕਰ ਰਿਹਾ ਕਿਉਂਕਿ ਉਹਦੇ ਆਲਰੇਡੀ ਪਿਛਲੇ ਖਰਚੇ ਇੰਨੇ ਹੈਗੇ ਆ, ਘਰ ਉਹਦਾ ਹੁਣ ਜਾਣ ਵਾਲੀ ਕਗਾਰ 'ਤੇ ਆ ਗਿਆ, ਉਹ ਅਫੋਰਡ ਹੀ ਨਹੀਂ ਕਰ ਸਕਦਾ। ਹੁਣ ਤੁਸੀਂ ਇਹ ਦੇਖੋ, ਜਿਹੜੇ ਲੋਕ ਲੈਂਦੇ ਆ ਫਿਰ ਉਹਨਾਂ ਕੋਲ ਕ੍ਰੈਡਿਟ ਕਾਰਡ ਵੀ ਹੋਣੇ, ਉਹਨਾਂ ਦਾ ਇੰਟਰਸਟ ਪੇ ਕਰਨਾ, ਫਿਰ ਗਰੋਸਰੀਆਂ 'ਤੇ ਇੰਟਰਸਟ ਪੇ ਕਰਨਾ। ਇੱਥੇ ਦੇ ਕੈਨੇਡੀਅਨ ਆਪਣੀ ਇਨਕਮ ਦਾ ਕਲੋਜ਼ ਟੂ 60% ਉਹ ਦਿੰਦੇ ਆ ਇੰਟਰਸਟ ਦੇ ਵਿੱਚ। ਗੱਡੀਆਂ ਲਓ ਉਹਦੇ 'ਤੇ ਇੰਟਰਸਟ, ਕੋਈ ਚੀਜ਼ ਲੈ ਲਓ ਹਰ ਚੀਜ਼ 'ਤੇ ਇੰਟਰਸਟ ਜਾ ਰਿਹਾ। ਟੈਕਸਿਸ ਵੀ ਇੱਕ ਤਰ੍ਹਾਂ ਦਾ ਇੰਟਰਸਟ ਹੀ ਆ ਜਿਹੜਾ ਟੈਕਸ ਜਾਂਦਾ, ਚਾਹੇ ਉਸ ਟੈਕਸ ਦੇ ਪੈਸੇ ਨਾਲ ਗੌਰਮੈਂਟ ਅੱਗੇ ਆਪਣਾ ਸਿਸਟਮ ਚਲਾਉਂਦੀ ਆ, ਰੋਡ ਬਣਾਉਂਦੀ ਆ, ਪਰ ਰੋਡ ਵੀ ਇੱਥੇ ਉੱਦਾਂ ਦੀ ਬਣਾਉਂਦੀ ਆ ਕਿ ਉਹਨਾਂ ਨੇ ਪੈਸਾ ਹਰ ਸਾਲ ਖਰਚਣਾ ਹੀ ਖਰਚਣਾ ਆ। ਇੱਕ ਸਾਲ ਇਹ ਥੋੜ੍ਹਾ ਡਬਲ ਪੈਸਾ ਨਹੀਂ ਖਰਚਦੇ ਕਿ ਜਿਹੜੀ 5 ਸਾਲ 7 ਸਾਲ ਚੱਲੇ, ਉਹਨਾਂ ਨੇ ਉਹ ਨਹੀਂ ਕਰਨਾ। ਉਹਨਾਂ ਨੇ ਓਨਾ ਕੀ ਪੈਸਾ ਪੇ ਕਰਨਾ ਜਿਹੜੀ ਇਹ ਸੀਜ਼ਨ ਕੱਢ ਜਾਵੇ, ਅਗਲੀ ਗਰਮੀਆਂ ਨੂੰ ਫਿਰ ਕੰਸਟਰਕਸ਼ਨ ਸ਼ੁਰੂ ਕਰ ਦਿਓ। ਇਸ ਐਵਰੀਥਿੰਗ ਇਜ਼ ਸੇਮ, ਨਾਟ ਓਨਲੀ ਇੰਟਰਸਟ। ਇਸ ਕੰਟਰੀ 'ਚ ਜਦੋਂ ਦੀ ਇਹ ਗਵਰਨਮੈਂਟ ਆਈ ਆ, ਇਹਨਾਂ ਨੇ ਲੋਕਾਂ ਦਾ ਨਹੀਂ ਦੇਖਿਆ, ਇਹਨਾਂ ਨੇ ਆਪਣਾ ਦੇਖਿਆ ਕਿ ਆਪਣੇ ਨੰਬਰ ਬਣਾਉਣ ਲਈ ਇਹ ਦੂਸਰੀ ਕੰਟਰੀਆਂ ਤੋਂ ਇੰਨੇ ਰਿਫਿਊਜੀ ਲਿਆਈ ਜਾ ਰਹੇ ਆ, ਜਿਹੜੀ ਇਸ ਕੰਟਰੀ 'ਚ ਅਜੇ ਲੋੜ ਨਹੀਂ ਸੀਗੀ। ਹੁਣ ਵੀ ਇਹਨਾਂ ਨੇ ਇੰਨੀ ਇਮੀਗ੍ਰੇਸ਼ਨ ਦੀ ਜ਼ਿਆਦਾ ਤਾਦਾਦ ਵਧਾਤੀ ਹੈ ਜਿਹਦੀ ਲੋੜ ਨਹੀਂ ਹੈਗੀ। ਪਰ ਮੈਂ ਤਾਂ ਇਹੀ ਕਹੂੰਗਾ, ਇੰਟਰਸਟ ਰੇਟ ਵਧਣਾ ਸਾਡੇ ਲੋਕਾਂ ਦੇ ਹੱਕ 'ਚ ਨਹੀਂ ਹੈਗਾ। ਲੋਕਾਂ ਨੂੰ ਇਹਦੇ ਖਿਲਾਫ ਆਵਾਜ਼ ਚੱਕਣੀ ਚਾਹੀਦੀ ਹੈ, ਔਰ ਇਹ ਆਵਾਜ਼ ਪ੍ਰਾਈਮ ਏਸ਼ੀਆ ਟੈਲੀਵਿਜ਼ਨ ਦੇ ਥਰੂ ਹੋਰ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਦੂਸਰੇ ਮੀਡੀਆ ਵਾਲੇ ਇਹਨਾਂ ਨੂੰ ਦੇਖ ਕੇ ਸ਼ਾਇਦ ਉਹ ਵੀ ਇਸ ਬਾਰੇ 'ਚ ਗੱਲ ਕਰਨ। ਇੰਨਾ ਹੀ ਮੈਂ ਕਹੂੰਗਾ ਜੀ। ਮੇਰੀ ਇੱਕ ਵਾਰੀ ਫਿਰ ਪ੍ਰਾਈਮ ਏਸ਼ੀਆ ਦੀ ਸਾਰੀ ਟੀਮ ਨੂੰ ਤੇ ਪ੍ਰਾਈਮ ਏਸ਼ੀਆ ਦੇਖਣ ਵਾਲੇ ਸਾਰੇ ਲੋਕਾਂ ਨੂੰ ਮੇਰਾ ਇੱਕ ਵਾਰੀ ਫਿਰ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ ਤੇ ਨਮਸਤੇ ਜੀ। In continuation my previous video, ਤੁਸੀਂ ਸੁਣਿਆ ਹੋਗਾ ਸਾਰਿਆਂ ਨੇ, ਬੈਂਕ ਆਫ ਕੈਨੇਡਾ ਨੇ ਰੀਸੈਂਟਲੀ ਇੰਟਰਸਟ ਵਧਾ ਦਿੱਤਾ 25.25%। ਦੇਖੋ, ਲੋਕੀ ਪਹਿਲੇ ਬਹੁਤ ਸਫਰ ਕਰ ਰਹੇ ਆ, ਮਹਿੰਗਾਈ ਬਹੁਤ ਹੋ ਚੁੱਕੀ ਹੈ, ਜ਼ੋਰਾਂ 'ਤੇ ਆ। ਇਹ ਇੰਟਰਸਟ ਵਧਾਉਣ ਨਾਲ ਸਤੰਬਰ ਸ਼ਾਇਦ ਕਹਿੰਦੇ ਹੋਰ ਵਧਾਈਏ। ਇਹਦਾ ਇੰਪੈਕਟ ਇੰਨਾ ਪਊਗਾ ਹਾਊਸਿੰਗ ਇੰਡਸਟਰੀ 'ਤੇ ਜਾਂ ਲੋਕਾਂ ਦੀ ਰੋਜ਼ਮਰਾ ਦੀ ਜ਼ਿੰਦਗੀ 'ਤੇ, ਤੁਸੀਂ ਵਾਚ ਕਰਿਓ, ਲੋਕੀ ਘਰ ਛੱਡ ਕੇ ਨੱਠਣਗੇ। ਮੌਰਗੇਜ ਲੋਕੀ ਪਹਿਲਾਂ ਅਫੋਰਡ ਨਹੀਂ ਕਰ ਰਹੇ, ਔਰ ਸਟ੍ਰੈਸ ਟੈਸਟ ਹੈ, ਔਰ ਇਹਦੇ ਨਾਲ ਬਹੁਤ ਇੰਪੈਕਟ ਹੋਊਗਾ ਆਪਣੇ ਯੰਗਸਟਰ 'ਤੇ, ਔਰ ਜਿਨ੍ਹਾਂ ਨੇ ਘਰ ਬੁੱਕ ਕਰਾਇਆ ਹੋਇਆ, ਇਹਦਾ ਬਹੁਤ ਉਲਟਾ ਫਰਕ ਪਊਗਾ। ਸੋ ਮੈਂ ਇਹੀ ਕਹਿਣਾ ਲੋਕਾਂ ਨੂੰ, ਦੇ ਸ਼ੁਡ ਗੈਟ ਟੂਗੈਦਰ, ਇਹਨਾਂ ਨੂੰ ਦੇ ਸ਼ੁਡ ਅਪਰੋਚ ਟੂ ਦੇ ਲੋਕਲ MP
ਔਰ ਇਹ ਆਵਾਜ਼ ਉਠਾਉਣੀ ਚਾਹੀਦੀ ਹੈ। ਇਹ ਜਿਹੜਾ ਇੰਟਰਸਟ ਦਾ ਵਧਣਾ ਇਹ ਲੋਕਾਂ ਲਈ ਬਿਲਕੁਲ ਬਹੁਤ ਬੁਰਾ ਅਸਰ ਪਊਗਾ ਔਰ ਇਹ ਨਹੀਂ ਚਾਹੀਦਾ। ਇਹ ਤਾਂ ਕਹਿੰਦੇ ਅਸੀਂ ਇਨਫਲੇਸ਼ਨ ਨੂੰ ਨੱਥ ਪਾਉਣੀ ਹੈ, ਇਹ ਉਲਟਾ ਹੋ ਜਾਣਾ। ਲੋਕਾਂ ਨੇ ਘਰ ਛੱਡ ਕੇ ਨੱਠਣਾ ਔਰ 1988 ਵਾਲਾ ਹਾਲ ਹੋਣਾ। ਇਹ ਪ੍ਰੋਸੈਸ਼ਨ ਵਿਲ ਬੀ ਇਨ ਬਿਗ ਸਵਿੰਗਸ। ਨੋਟ ਕਰ ਲਿਓ। ਬਸ ਮੈਂ ਇਹੀ ਕਹਿਣਾ ਚਾਹੁੰਦਾ ਸੀ। ਆਮ ਨਾਟ ਇਕੋਨੋਮਿਸਟ ਬਟ ਆਮ ਅ ਪੋਲੀਟੀਕਲ ਐਨਾਲਿਸਟ ਔਰ ਮੈਂ ਇੱਕ ਕਮਿਊਨਿਟੀ ਐਕਟਿਵਿਸਟ ਹੋਣ ਦੇ ਨਾਤੇ ਥੋੜ੍ਹਾ ਜਿਹਾ ਲੋਕਾਂ ਨੂੰ ਜਾਗਰੂਕ ਕਰਨਾ ਵੀ ਥੋੜ੍ਹਾ ਜਿਹਾ ਤੁਸੀਂ ਇਹ ਸੋਚੋ ਇਹਦੇ ਬਾਰੇ, ਇਹਦਾ ਅਸਰ ਕਿੰਨਾ ਜ਼ਿਆਦਾ ਪਊਗਾ ਔਰ ਨੀਅਰ ਫਿਊਚਰ ਦੇ ਵਿੱਚ। ਤੇ ਮੈਂ ਤੁਹਾਡਾ ਟਾਈਮ ਦੇਣ ਦਾ ਬਹੁਤ ਸ਼ੁਕਰੀਆ। ਥੈਂਕ ਯੂ ਵੈਰੀ ਮਚ।